कुराली दे एक प्राइवेट हस्पताल ते लगे इलाज दौरान लापरवाही दे दोष। ना बिल्कुल मेरी गारंटी है, मेरी जिम्मेवारी है, ऑपरेशन फर्स्ट क्लास होएगा, जो उसके बाद मेरी जिम्मेवारी है। ठीक है जी, 30,000 रुपया जमा करवाता, ऑपरेशन स्टार्ट हो गया। ऑपरेशन स्टार्ट होने तो बाद ने 12,000 रुपया साढ़े को होर ले लिया, 42,000 रुपया हो गया। सानू पैसे का कोई दुख नहीं, चाहे साढ़े को होर 10,000-20,000 रुपया ले लवे। दुख सब तो बड़ा यह है कि अच्छ सा जी नौबत एक छोटे जे छाले तो है वो हाथ कट्ट तक पहुँच गई है। जिस टाइम असं PGI गए, PGI के डॉक्टर ने सूँ गाला कटिया, गाला कट के सूँ बकायदा ये गल कही, कहता भी तुम कितने यही तीम रा के आए हो। डॉक्टर साहब सानू नहीं जी पता, जिस टाइम असं सवेरे गल करी उस टाइम इतने अवेलेबल थे, उस तो बाद सानू नहीं पता किस रस्ते नूं, इहदा 2-3 रस्ते ने गेट के दरवाजे से हॉस्पिटल के, किस रस्ते नूं बाहर चले गए ने सानू नहीं पता। अपना तुसीं अज कुराली दे चौधरी हॉस्पिटल दे बाहर खड़े हो, आखिर की होता है जी? भाजी मेरा नाम प्रदीप कुमार है, असीं ब्लाक माजरी नेड़े पिंड थाणा गोविंदगढ़ रहिंदे आ। साडी भरजाई दे ना हत्थ 'च छोटा जिहा छाला हो गया सीगा, असीं उह छाला चैक कराने के कोल आए थे, भी हो सकता वो चीरा पास पै गई थी, बिच भी चीरा लाके पास कट देगा। सर सानू फोटो भी दिखा देवा। जिस टाइम असीं आए इन्हें आंदे सर सानू कहा भी इहदा ऑपरेशन होएगा। ठीक है जी, ऑपरेशन असीं इहनूं पुछिया भी ऑपरेशन तो बाद ठीक हो जाएगा, कहिंदा बिल्कुल मेरी गारंटी है, मेरी जिम्मेवारी है, भी ऑपरेशन फर्स्ट क्लास होएगा, भी उस तो बाद मेरी जिम्मेवारी है। असीं इहनूं उस तो बाद पैसे पुछे, इन्हें सानू 10,000 रुपये का खर्चा दस्सिया, भी 10,000 रुपये का खर्चा है। असीं कहा ठीक है, साडे लई पेशेंट जरूरी था, असीं 10,000 रुपया पे करन लई रेडी हो गए। इन्हें पर्चियां दत्तियां सानू भी टैसट करवा लो, असीं टैसट करवाए, 4,200 रुपये का टैसट होए साढ़े। टैसट तो बाद जिस टाइम इन्हें टैसट चैक करे सानू कहिंदा भी ये खर्चा कहिंदा 25,000 रुपये का होएगा, जिहड़ा कि असीं कहा काहते, भी तू 10,000 रुपया कहा सानू, एडा तो हत्थ ते सानू भी देख के छोटा जिहा छाला लगता था। यह कहिंदा भी 25,000 रुपये का होएगा कि नहीं, इहदे च पस बहुत ज़्यादा पई हुई है। असीं कहा कोई गल नहीं जी, ऑपरेशन कर दो तुसीं। 25,000 रुपया जमा कराउण लगे सानू कहिंदा 30,000 रुपया दो जी। असीं कहा 35,000 रुपया कहदा, कहिंदा 5,000 रुपया मेरे हॉस्पिटल का खर्चा है। ठीक है जी, 30,000 रुपया जमा करवाता, ऑपरेशन स्टार्ट हो गया। ऑपरेशन स्टार्ट होने तो बाद ने 12,000 रुपया साढ़े को होर ले लिया, 42,000 रुपया हो गया। सानू पैसे का कोई दुख नहीं, चाहे साढ़े को होर 10,000-20,000 रुपया ले लवे। दुख सब तो बड़ा यह है कि अज सा जी नौबत एक छोटे जे छाले तो है वो हाथ कट्ट तक पहुँच गई है। हूँ सानू ये साढ़े असी बाहर दिए, साडा भाई भी बाहर था। जिस टाइम नॉर्मली वो बैड पर एडमिट सी ऑपरेशन होने तो बाद, सवेरे कल असी सवेरे आए, आँदे सर सानू कहिंदा कल सवेरे आए तो इन्हें सानू आँदे सर कहिंदा, कहिंदा जी भई इन्हों का मतलब इनू PGI लै जाओ। असीं कहा जी क्यों, कहिंदा नॉर्मली मतलब उन्होंने कोल इन्फेक्शन सुकाउण की एक मशीन है जिद हाथ रख्या जाऊगा, 10-15 मिनट के इन्फेक्शन घट जाएगी, उस तो बाद रिटर्न आ जाओ। जिस टाइम असं PGI गए, PGI के डॉक्टर ने सूँ गाला कटिया, गाला कट के सूँ बकायदा यह गल कही, कहता भी तुम कितने यही तीम रा के आए हो। ठीक है जी, साड़ी बहुत गंदी लैंगुएज डॉक्टर बोलियो, कहता तुम अपने पेशेंट को खत्म कर लिया, यदा हाथ इस टाइम कट्टा पएगा। असी उतों घबरा गए, असी डॉक्टर के कोल तो उठे, असी कहा जी दोबारा जिसने ऑपरेशन की जिम्मेवारी लई थी असी उन्होंने कोल जाने, असी जब ये कोल आए, ये आके सानू मतलब कोई इन्हें हाँ नहीं दी, कोई ना नहीं दी, कोई कार्रवाई नहीं करी, कोई टीका नहीं दर्द का, कोई गोली नहीं दर्द की। अच्छ सवेर के असी बैठे उरे 9 बजे से, जद्दी भी भरजाई तड़फी जा रही है, असी वेट कर रहे हैं भी कोई सानू हल दस, उल्टा सानू पुछता भी तुम्हें की चाहते हो, मतलब असी ये कोल तो कोई रिश्वत लेनी है जो पैसा लेना। डॉक्टर साहब कितने गए? डॉक्टर साहब सानू नहीं जी पता, जिस टाइम असी सवेरे गल करी उस टाइम इतने अवेलेबल थे, उस तो बाद सानू नहीं पता किस रस्ते नूं, इहदा 2-3 रस्ते ने गेट के दरवाजे से हॉस्पिटल के, किस रस्ते नूं बाहर चले गए ने सानू नहीं पता। जी उन्हां नूं असी उत्थे चंडीगढ़ नूं भेज। की नाम अपना जी? मेरा नाम मक्खण सिंह है जी। तुसीं कित्थे दे रहण वाले हो जी? थाणा गोविंदगढ़ तों जी। तुसीं आ चौधरी हॉस्पिटल दे बाहर खड़े हो, की गल होई है? इह जी गल इही होई है, कल मैं आया था जी उरे, इन्हां ने साडे आउंदे नूं बाहर कढ के बिठा ली वी थी जी। कहिंदे ਭਰਜਾਈ ਮੇਰੀ ਜੀ, ਉਹ ਕਹਿੰਦੇ ਵੀ ਇਹਨੂੰ PGI ਲੈ ਕੇ ਜਾਓ। ਅਸੀਂ PGI ਲੈ ਕੇ ਗਏ, PGI ਦੇ ਵਿੱਚ ਲੈ ਕੇ ਗਏ, ਉਹਨਾਂ ਨੇ ਸਾਨੂੰ ਬਰੰਗ ਚਿੱਠੀ ਵਾਂਗ ਬੋਲਿਆ ਜੀ, ਉੱਥੇ ਭੇਜਤੇ ਵੀ ਇਹਦਾ ਹੱਥ ਵੱਢਣ ਵਾਸਤੇ ਤੁਹਾਨੂੰ ਭੇਜਿਆ ਉਰੇ। ਅਸੀਂ ਕਿਹਾ ਜੀ ਹੱਥ ਵੱਢਣ ਵਾਸਤੇ ਤਾਂ ਅਸੀਂ ਆਏ ਹੀ ਨਹੀਂ ਆ ਜੀ, ਅਤੇ ਉਹ ਕਹਿੰਦੇ ਵੀ ਇਹ ਮਸ਼ੀਨ ਮਾ ਰੱਖੂੰਗੇ ਵੀ ਤਾਂ ਠੀਕ ਹੋ ਜੂੰਗਾ ਜੀ। ਇਹ ਛਾਲਾ ਜੀ, ਇਹ ਛਾਲੇ ਦਾ ਸਿਰਫ ਟ੍ਰੀਟਮੈਂਟ ਕਰਾਉਣ ਆਏ ਤੇ ਜੀ, ਆਹ ਦੇਖੋ ਜੀ, ਇਹ ਛਾਲਾ ਤਾਂ ਸਿਰਫ ਆਉਣ ਲਈ, ਇਹ ਛਾਲਾ ਤਾਂ ਜੀ ਹੁਣ ਅੱਜ ਇਹਨਾਂ ਨੇ ਅੱਜ ਵੀ ਕੋਈ ਦਵਾਈ ਨਹੀਂ ਦਈ, ਕੱਲ੍ਹ ਵੀ ਕੋਈ ਦਵਾਈ ਨਹੀਂ ਦਈ। ਪਹਿਲਾਂ ਸਾਨੂੰ ਇੱਥੇ ਪਤਾ ਲੱਗਿਆ ਜਦੋਂ ਭਰਜਾਈ ਦੇ ਪਹਿਲਾਂ ਉਹਨਾਂ ਨੇ ਆਪਰੇਸ਼ਨ ਕਰਨ ਤੋਂ ਬਾਅਦ ਪੱਟੀ ਕਰੀ ਹੈ ਜੀ, ਉਹ ਪੱਟੀ ਵੀ ਇਹਨਾਂ ਦਾ ਜੀ ਕੋਈ ਸਰਦਾਰ ਡਾਕਟਰ ਆ, ਉਹਨਾਂ ਨੇ ਇਹਨਾਂ ਦੇ ਮਤਲਬ ਜੋ ਵੀ ਇਹਨਾਂ ਰੱਖੇ ਵੀ ਉਹਨਾਂ ਨੂੰ ਗਾਲਾਂ ਕੱਢੀਆਂ ਵੀ ਤੁਹਾਡੀ ਵੀ ਇਹ ਗਲਤ ਪੱਟੀ ਕਰੀ ਵੀ ਆ। ਇੱਕ ਦਿਨ ਆਪਰੇਸ਼ਨ ਕਰਾਉਣ ਤੋਂ ਬਾਅਦ 3 ਵਾਰ ਪੱਟੀ ਬਦਲੀ ਗਈ। ਜਦੋਂ ਤੁਸੀਂ ਅੱਜ ਆਏ ਉਸ ਟਾਈਮ ਡਾਕਟਰ ਸਾਹਿਬ ਬੈਠੇ ਸੀਗੇ? ਬੈਠੇ ਸੀ ਜੀ, ਉਹ ਵੀ ਹੁਣ ਇਹਨਾਂ ਦੇ ਜਿਹੜੇ ਵਰਕਰ ਵਗੈਰਾ ਉਹ ਕਹਿ ਰਹੇ ਵੀ ਤੁਸੀਂ ਕਿਆ ਚਾਹੁੰਦੇ? ਅਸੀਂ ਕਿਆ ਚਾਹੁੰਦੇ, ਅਸੀਂ ਕਿਹਾ ਵੀ ਸਾਡੇ ਬੰਦੇ ਦਾ ਟ੍ਰੀਟਮੈਂਟ ਕਰੋ ਜੀ। ਜਿਹੜਾ ਤੁਸੀਂ ਛਾਲਾ ਦਿਖਾ ਰਹੇ ਹੋ ਨੋਰਮਲ, ਕਈ ਵਾਰ
ਕੁਝ ਹੱਥੀ ਕੰਮ ਕਰੋ ਤਾਂ ਵੀ ਇਸ ਤਰ੍ਹਾਂ ਛਾਲੇ ਪੈ ਜਾਂਦੇ ਆ। ਹਾਂਜੀ ਇਹ ਛਾਲ ਇਹੀ ਛਾਲਾ ਦਾ ਜੀ, ਇਹੀ ਛਾਲਾ ਦਾ ਜੀ। ਹੁਣ ਇਹ ਆਪ ਵੀ ਕਹਿ ਰਿਹਾ ਤਾ ਜੀ, ਕਦੇ ਇੱਕ ਉਂਗਲੀਆਂ ਕਹਿੰਦਾ ਕਦੇ ਤਿੰਨ ਉਂਗਲੀਆਂ ਕਹਿੰਦਾ ਜੀ ਵੀ ਇਹ ਦੋ ਕੰਮ ਕਰੂੰਗੇ ਜੀ। ਟ੍ਰੀਟਮੈਂਟ ਅਸੀਂ ਕਿਹਾ ਵੀ ਟ੍ਰੀਟਮੈਂਟ ਕਰੋ ਫਿਰ ਜੇ ਤੁਸੀਂ ਕਰਨਾ, ਕੁਛ ਕਰਿਆ ਹੀ ਨਹੀਂ ਅਸੀਂ, ਸਵੇਰ ਦੇ ਬੈਠੇ ਜੀ। ਹੁਣ ਅਸੀਂ ਪੀ ਜੀ ਆਈ ਨੂੰ ਭੇਜਤੀ ਭਜਾਈ, ਅਸੀਂ ਕੰਪਲੇਂਟ ਵੀ ਕਰੀ ਆ ਜੀ। ਕੋਈ ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਆ? ਅਸੀਂ ਕਹਿੰਦੇ ਜੋ ਇਹਨਾਂ ਦੇ ਬਣਦੀ ਕਾਰਵਾਈ ਉਹ ਕੀਤੀ ਜਾਵੇ। ਪੁਲਿਸ ਦੀ ਟੀਮ ਆਈ ਆ ਜਦੋਂ ਤੁਸੀਂ ਕੰਪਲੇਂਟ? ਨਹੀਂ ਹਾਲੇ ਉਹ ਸਾਰੇ ਪੁਲਿਸ ਮੁਲਾਜ਼ਮ ਸਾਰੇ ਬਾਹਰ ਗਏ ਵੀ ਕੰਪਲੇਂਟ ਕਰਕੇ ਆਏ ਉੱਥੇ ਚੰਡੀਗੜ੍ਹ ਨੂੰ ਭੇਜ ਦਿੱਤਾ ਹੈ ਜੀ। ਕਹਿੰਦਾ ਜੀ ਹੁਣ ਵੀ ਵੱਢਣਾ ਪੈਣਾ ਚੰਡੀਗੜ੍ਹ ਨੂੰ ਭੇਜ ਦਿੱਤਾ ਸਾਨੂੰ ਸਾਰੇ ਡਾਕਟਰਸ ਨੇ ਜਿਨ੍ਹਾਂ ਦੇ ਕੋਲ ਚੈੱਕ ਹੋਇਆ, ਕਿਉਂਕਿ ਪੀ ਜੀ ਆਈ ਨੇ ਤਾਂ ਸਾਨੂੰ ਕੱਲ੍ਹ ਹੀ ਦੱਸ ਦਿੱਤਾ ਸੀ ਵੀ ਹੱਥ ਕੱਟਣਾ ਪਏਗਾ। ਜਦ ਅਸੀਂ ਸਵੇਰੇ ਇਹਦੇ ਕੋਲ ਥੋੜ੍ਹਾ ਜਿਹਾ ਜ਼ੋਰ ਪਾ ਕੇ ਪੁੱਛਿਆ ਤਾਂ ਇਹਨੇ ਵੀ ਸਾਨੂੰ ਇਹੀ ਗੱਲ ਪਹਿਲਾਂ ਕਹਿੰਦਾ ਮੈਂ ਇੱਕ ਉਂਗਲੀ ਕੱਟ ਦਿੰਦਾ ਜੀ ਤੁਹਾਡਾ ਹੱਥ ਬਚੇਗਾ। ਅਸੀਂ ਉਸ ਦੇ ਲਈ ਵੀ ਐਗਰੀ ਦੇ ਵੀ ਤੂੰ ਇੱਕ ਉਂਗਲੀ ਕੱਟ ਦੇ ਸਾਡਾ ਹੱਥ ਬਚਾ ਲੈ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮਤਲਬ ਗੱਲ ਆਈ ਤਾਂ ਕਹਿੰਦਾ ਜੀ ਨਹੀਂ ਇਹ ਹੱਥ ਹੀ ਕੱਟਣਾ ਪਏਗਾ। ਅਸੀਂ ਕਿਹਾ ਰੀਜ਼ਨ ਆ ਤਾਂ ਸਾਨੂੰ ਕੋਈ ਸਫਾਈ ਨਹੀਂ ਦਿੱਤੀ, ਕੋਈ ਕੁਛ ਨਹੀਂ ਸਾਨੂੰ ਦੱਸਿਆ ਨਹੀਂ ਜੀ। ਇਸ ਟਾਈਮ ਉਹ ਹਸਪੀਟਲ ਤੋਂ ਲਾਪਤਾ ਹੈ। ਡਾਕਟਰ ਕਿਹੜੇ ਨਾਲ ਗੱਲ ਹੋਈ ਤੁਹਾਡੇ? ਨਾਮ ਕੀ ਹੋਇਆ? ਚੌਧਰੀ ਹੈ ਜੀ। ਚੌਧਰੀ ਹਸਪੀਟਲ ਦੇ ਨਾਮ ਤੋਂ ਜਾਣਦੇ ਹਾਂ ਜੀ ਅਸੀਂ ਤਾਂ। ਅਸੀਂ ਡਾਕਟਰ ਦੇ ਨਾਮ ਨੂੰ ਨਹੀਂ ਸਾਨੂੰ ਪਤਾ ਹੈਗਾ ਕੀ ਹੈ। ਮੰਗ ਕੀ ਹੈ ਜੀ ਆਪਣੀ? ਹਾਂਜੀ ਪੁਲਿਸ ਕੰਪਲੇਂਟ ਕੀਤੀ ਹੈ? ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਹੈ ਜੀ। ਅਸੀਂ ਸਾਡੀ ਮੰਗ ਕੋਈ ਨਹੀਂ, ਅਸੀਂ ਫਿਲਹਾਲ ਤਾਂ ਆਪਣੇ ਪੇਸ਼ੈਂਟ ਨੂੰ ਬਚਾਉਣੇ ਹਾਂ ਜੀ। ਅਸੀਂ ਉਹਨਾਂ ਨੂੰ ਪੀ ਜੀ ਆਈ ਲੈ ਕੇ ਜਾ ਰਹੇ ਹਾਂ, ਮੂਹਰੇ ਵਾਲੀ ਗੱਡੀ 'ਚ ਭੇਜ ਦਿੱਤਾ ਮੈਂ ਭਾਈ ਭਰਜਾਈ ਨੂੰ ਅਤੇ ਅਸੀਂ ਜਾ ਕੇ ਉੱਥੇ ਐਡਮਿਟ ਕਰਦੇ ਹਾਂ ਜੀ, ਦੇਖਦੇ ਹਾਂ ਪੀ ਜੀ ਆਈ ਕੀ ਕਹਿੰਦਾ ਤੁਹਾਨੂੰ। ਹਾਂਜੀ ਸਰ। ਸਰ ਕੀ ਡਿਮਾਂਡ ਹੈ ਆਖਰ ਵੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਯਾਰ ਡਿਮਾਂਡ ਸਾਡੀ ਕੋਈ ਨਹੀਂ ਹੈਗੀ, ਸਾਡਾ ਸਿਰਫ ਇਹੀ ਮਤਲਬ ਹੈ ਵੀ ਜੋ ਸਾਡੇ ਅੱਤਿਆਚਾਰ ਹੋਇਆ ਸਾਡੇ ਨਾਲ ਇਹ ਵੀ ਇਹ ਸਾਡੇ ਕਿਸੇ ਹੋਰ ਵੀਰ ਭਾਈ ਨਾਲ ਨਾ ਹੋਵੇ। ਪਹਿਲਾਂ ਵੀ ਇਹਦੇ ਕੋਲ ਦੇ ਇੱਥੇ ਅਸੀਂ ਸਾਨੂੰ ਸਵੇਰ ਦੇ ਪੇਸ਼ੈਂਟ ਮਿਲ ਰਹੇ ਨੇ, ਕੋਈ ਕਹਿ ਰਿਹਾ ਜੀ ਅਸੀਂ ਆਪਰੇਸ਼ਨ ਕਰਵਾਉਣਾ ਹੈ ਸਾਡੀ, ਇਹਨਾਂ ਨੇ ਫੂਡ ਪੈਪ ਵੱਢ ਦਿੱਤੀ, ਕੋਈ ਕੁਛ ਕਹਿ ਰਿਹਾ। ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਹਸਪੀਟਲ ਬਾਰੇ ਇੰਨਾ ਜ਼ਿਆਦਾ, ਸਾਨੂੰ ਤਾਂ ਕਿਸੇ ਨੇ ਇਹਦੇ ਬਾਰੇ ਦੱਸਿਆ ਤਾਂ ਅਸੀਂ ਇੱਥੇ ਆ ਗਏ ਨੋਰਮਲੀ ਆਏ, ਆਉਂਦੇ ਸਾਰੇ ਇਹਨੇ ਦੁਬਾਰਾ ਸਾਨੂੰ ਘਰ ਨਹੀਂ ਜਾਣ ਦਿੱਤਾ। ਇਹਦੀ ਕੰਪਲੇਂਟ ਕੋਈ ਹੈਲਥ ਮਹਿਕਮੇ ਨੂੰ ਵੀ ਕਰੂੰਗੇ ਜੀ? ਬਿਲਕੁਲ ਕਰਾਂਗੇ ਜੀ, ਜੋ ਬਣਦੀ ਹੋਏਗੀ। ਫਿਲਹਾਲ ਤਾਂ ਸਾਨੂੰ ਸਾਡਾ ਧਿਆਨ ਪੂਰਾ ਪੇਸ਼ੈਂਟ ਵੱਲ ਹੈ ਜੀ, ਅਸੀਂ ਉਹਦੀ ਕਾਰਵਾਈ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜੀ ਕੀ ਹੁੰਦਾ ਕੀ ਨਹੀਂ ਹੁੰਦਾ ਜੀ। ਕਾਨੂੰਨੀ ਕਾਰਵਾਈ ਕਰੀ ਜਾਵੇ ਜੀ ਇਹਦੇ ਬਾਅਦ। ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਦੇਖੋ ਜੀ ਇਹ ਛੋਟਾ ਕੀ ਨਾਮ ਆਪਣਾ? ਮੇਰਾ ਨਾਮ ਮੱਖਣ ਸਿੰਘ ਆ ਜੀ, ਥਾਣੇ ਪਿੰਡ ਥਾਣਾ ਗੋਬਿੰਦਗੜ੍ਹ ਤੋਂ ਜੀ। ਤੁਸੀਂ ਆ ਚੌਧਰੀ ਹਸਪੀਟਲ ਦੇ ਬਾਹਰ ਖੜੇ ਹੋ, ਕੀ ਗੱਲ ਹੋਈ ਹੈ? ਇਹ ਜੀ ਗੱਲ ਇਹੀ ਹੋਈ ਹੈ, ਕੱਲ੍ਹ ਮੈਂ ਆਇਆ ਤਾ ਜੀ ਉਰੇ, ਇਹਨਾਂ ਨੇ ਸਾਡੇ ਆਉਂਦੇ ਨੂੰ ਉਹ ਬਾਹਰ ਕੱਢ ਕੇ ਬਿਠਾ ਲਈ ਵੀ ਤੀ ਜੀ। ਇਹ ਕਹਿੰਦੇ ਭਰਜਾਈ ਮੇਰੀ ਜੀ, ਉਹ ਕਹਿੰਦੇ ਵੀ ਇਹਨੂੰ ਪੀ ਜੀ ਆਈ ਲੈ ਕੇ ਜਾਓ। ਅਸੀਂ ਪੀ ਜੀ ਆਈ ਲੈ ਕੇ ਗਏ, ਪੀ ਜੀ ਆਈ ਦੇ ਵਿੱਚ ਲੈ ਕੇ ਗਏ, ਉਹਨਾਂ ਨੇ ਸਾਨੂੰ ਬਰੰਗ ਚਿੱਠੀ ਵਾਂਗ ਬੋਲਿਆ ਜੀ ਉੱਥੇ ਭੇਜਤੇ ਵੀ ਇਹਦਾ ਹੱਥ ਵੱਢਣ ਵਾਸਤੇ ਤੁਹਾਨੂੰ ਭੇਜਿਆ ਉਰੇ। ਅਸੀਂ ਕਿਹਾ ਜੀ ਹੱਥ ਵੱਢਣ ਵਾਸਤੇ ਤਾਂ ਅਸੀਂ ਆਏ ਹੀ ਨਹੀਂ ਆ ਜੀ, ਵੀ ਉਹ ਕਹਿੰਦੇ ਵੀ ਇਹ ਮਸ਼ੀਨ ਮਾ ਰੱਖੂੰਗੇ ਵੀ ਤਾਂ ਠੀਕ ਹੋ ਜੂੰਗਾ ਜੀ। ਇਹ ਛਾਲ ਆ ਜੀ, ਇਹ ਛਾਲੇ ਦਾ ਸਿਰਫ ਟ੍ਰੀਟਮੈਂਟ ਕਰਾਉਣ ਆਏ ਤੇ ਜੀ, ਆਹ ਦੇਖੋ ਜੀ ਇਹ ਛਾਲਾ ਤਾਂ ਸਿਰਫ ਆਉਣ ਲਈ, ਇਹ ਛਾਲਾ ਤਾਂ ਜੀ। ਹੁਣ ਅੱਜ ਇਹਨਾਂ ਨੇ ਅੱਜ ਵੀ ਕੋਈ ਦਵਾਈ ਨਹੀਂ ਦਈ, ਕੱਲ੍ਹ ਵੀ ਕੋਈ ਦਵਾਈ ਨਹੀਂ ਦੀ। ਪਹਿਲਾਂ ਸਾਨੂੰ ਇੱਥੇ ਪਤਾ ਲੱਗਿਆ ਜਦੋਂ ਭਰਜਾਈ ਦੇ ਪਹਿਲਾਂ ਇਹਨਾਂ ਨੇ ਆਪਰੇਸ਼ਨ ਕਰਨ ਤੋਂ ਬਾਅਦ ਪੱਟੀ ਕਰੀ ਹੈ ਜੀ, ਉਹ ਪੱਟੀ ਵੀ ਇਹਨਾਂ ਦਾ ਹੀ ਕੋਈ ਸਰਦਾਰ ਡਾਕਟਰ ਆ, ਉਹਨਾਂ ਨੇ ਇਹਨਾਂ ਦੇ ਮਤਲਬ ਜੋ ਵੀ ਇਹਨਾਂ ਨੇ ਰੱਖੇ ਵੀ ਉਹਨਾਂ ਨੂੰ ਗਾਲਾਂ ਕੱਢੀਆਂ ਵੀ ਤੁਹਾਡੀ ਵੀ ਇਹ ਗਲਤ ਪੱਟੀ ਕਰੀ ਹੋਈ ਆ। ਇੱਕ ਦਿਨ ਆਪਰੇਸ਼ਨ ਕਰਾਉਣ ਤੋਂ ਬਾਅਦ ਤਿੰਨ ਵਾਰ ਪੱਟੀ ਬਦਲੀ ਗਈ। ਜਦੋਂ ਤੁਸੀਂ ਅੱਜ ਆਏ ਉਸ ਟਾਈਮ ਡਾਕਟਰ ਸਾਹਿਬ ਬੈਠੇ ਸੀ? ਬੈਠੇ ਤੇ ਜੀ, ਉਹ ਵੀ ਹੁਣ ਇਹਨਾਂ ਦੇ ਜਿਹੜੇ ਵਰਕਰ ਵਗੈਰਾ ਉਹ ਕਹਿ ਰਹੇ ਵੀ ਤੁਸੀਂ ਕਿਆ ਚਾਹੁੰਦੇ? ਅਸੀਂ ਕਿਆ ਚਾਹੁੰਦੇ? ਅਸੀਂ ਕਿਹਾ ਵੀ ਸਾਡੇ ਬੰਦੇ ਦਾ ਟ੍ਰੀਟਮੈਂਟ ਕਰੋ ਜੀ। ਹਾਂਜੀ ਇਹ ਛਾਲ ਇਹੀ ਛਾਲਾ ਤਾ ਜੀ, ਇਹੀ ਛਾਲ। ਕਿਹੜੇ ਹਸਪੀਟਲ ਕੰਮ ਕਰਦੇ ਹੋ? ਚੌਧਰੀ ਹਸਪੀਟਲ ਜੀ। ਡਾਕਟਰ ਸਾਹਿਬ ਜਿਹੜੇ ਰਜਿੰਦਰ ਜੀ ਅੱਜ ਹੈ ਨਹੀਂ, ਕੀ ਕਰ ਰਹੇ ਹੋ? ਸਰ ਉਹਨਾਂ ਨੂੰ ਐਮਰਜੈਂਸੀ ਕੰਮ ਹੋ ਗਿਆ ਜੀ, ਇਸ ਕਰਕੇ ਉਹ ਚਲੇ ਗਏ ਬਾਹਰ ਅਤੇ ਕੱਲ੍ਹ ਆਉਂਗੇ ਜ਼ਰੂਰ। ਡਾਕਟਰ ਕੋਈ ਮੌਜੂਦ ਨਹੀਂ ਇਸ ਟਾਈਮ? ਇਸ ਟਾਈਮ ਨਹੀਂ ਜੀ। ਅੱਗੇ ਤਾਂ ਹੁੰਦੇ ਨੇ ਡਾਕਟਰ, 5 ਵਜੇ ਤੱਕ 7 ਵਜੇ ਹੁੰਦੇ ਆ ਨੈਟ ਡਿਊਟੀ ਦੇ ਡਾਕਟਰ, ਉਹ ਆਉਂਗੇ ਡਿਊਟੀ ਟਾਈਮ ਆਉਂਗੇ। ਜੇ ਕੋਈ ਐਮਰਜੈਂਸੀ ਮਰੀਜ਼ ਆਉਂਦਾ ਹੈ ਜੀ, ਫਿਰ ਉਹ ਕਿੱਥੇ ਜਾਊਗਾ ਜੀ? ਡਾਕਟਰ ਆਉਂਗੇ ਡਾਕਟਰ ਸਾਹਿਬ ਕੱਲ੍ਹ ਆਉਂਗੇ ਜੀ? ਡਾਕਟਰ ਸਾਹਿਬ ਜਿਹੜੇ ਸੀਨੀਅਰ ਡਾਕਟਰ ਆ ਉਹ ਕੱਲ੍ਹ ਆਉਂਗੇ। ਅੱਛਾ ਜੀ, ਸੈਕੰਡ ਡਾਕਟਰ ਆਉਣਗੇ ਖਿਲਾਫ ਅੱਜ ਡਾਕਟਰ ਦੇ ਖਿਲਾਫ ਇੱਕ ਦਰਖਾਸਤ ਦਿੱਤੀ ਗਈ ਹੈ ਠਕੁਰਾਲੀ ਸਿਟੀ ਪੁਲਿਸ ਨੂੰ। ਸਰ ਉਹ ਦਰਖਾਸਤ ਕੀ ਹੈ ਜੀ ਅਤੇ ਕੀ ਕਾਰਵਾਈ ਕੀਤੀ ਗਈ? ਉਹ ਦਰਖਾਸਤ ਕੁਲਦੀਪ ਸਿੰਘ ਸਨ ਆਫ ਸੇਵਾ ਸਿੰਘ ਵਾਸੀ ਗੋਬਿੰਦਗੜ੍ਹ ਥਾਣਾ ਗੋਬਿੰਦਗੜ੍ਹ ਨੇ ਦਿੱਤੀ ਹੈ। ਉਹਨਾਂ ਦੀ ਪਤਨੀ ਦੇ ਹੱਥ 'ਤੇ ਕੁਛ ਐਲਰਜੀ ਵਗੈਰਾ ਹੋਈ ਸੀ, ਜਿਹਦੇ ਸੰਬੰਧ ਵਿੱਚ ਉਹਨਾਂ ਨੇ ਚੌਧਰੀ ਹਸਪਤਾਲ 'ਚ ਜਾ ਕੇ ਦਾਖਲ ਕਰਾਇਆ ਜੀ, ਅਤੇ ਡਾਕਟਰ ਸਾਹਿਬ ਨੇ ਦੇਖ ਕੇ ਦੱਸਿਆ ਵੀ ਇਹਦਾ ਜਿਹੜਾ ਆਪਰੇਸ਼ਨ ਹੋਣਾ, ਉਹਨਾਂ ਨੇ ਡਾਕਟਰ ਸਾਹਿਬ ਨੇ ਉਹਦਾ ਟ੍ਰੀਟਮੈਂਟ ਕਰਕੇ ਜੀ, ਉਹਨਾਂ ਨੂੰ ਜਦੋਂ ਉਹਨਾਂ ਦਾ ਟ੍ਰੀਟਮੈਂਟ ਕੀਤਾ ਉਹਨਾਂ ਦੇ ਹੱਥ ਜਿਹੜੇ ਆ ਜੀ ਉਹ ਕਾਲੇ ਪੈਣੇ ਸ਼ੁਰੂ ਹੋ ਗਏ, ਅਤੇ ਉਹਨਾਂ ਨੇ ਜਦੋਂ ਡਾਕਟਰ ਸਾਹਿਬ ਦਿਖਾਇਆ ਉਹਨਾਂ ਨੇ ਕਿਹਾ ਵੀ ਪੀ ਜੀ ਆਈ ਲੈ ਜਾਓ ਜੀ, ਪੀ ਜੀ ਆਈ ਰੈਫਰ ਕਰਤਾ। ਜਦੋਂ ਪੀ ਜੀ ਆਈ ਲੈ ਕੇ ਗਏ ਜੀ ਉਹਨਾਂ ਨੇ ਦੱਸਿਆ ਵੀ ਜਿਹੜਾ ਆਪਰੇਸ਼ਨ ਸਹੀ ਨਹੀਂ ਹੋਇਆ। ਇਸ ਸੰਬੰਧ ਵਿੱਚ
पूरा भरोसा दे के सही इलाज नहीं किया गया, जिस कारण PGI पहुंच के उन्होंने मरीज के हथ कट्टण की नौबत आई है ते उन्होंने वालों खर्चा भी पूरा भरवा लिया गया है। इस बाबत हस्पताल के संबंधित डॉक्टर मदान जी नाल गल करन ते उन्होंने कहा कि जो मरीज साढ़े को आया तो पहला ही 4-5 दिन की उस दे विच काफ़ी पीक पई हुई सी, असी काफ़ी जो टेस्ट वगैरह किए तो उस मरीज का शूगर लेवल भी वध्या होया सी, तो असी उन्होंने कहा कि पहला इसका इलाज करना पवेगा कि BP वगैरह घटाना पवेगा अते जिहड़ी हथ दे विच पीक पै के इनफेक्शन बढ़ चुकी है उसनों भी रोकना पवेगा कि मरीज नूं सुरक्षित करना बहुत जरूरी है। इस दे लई जो खर्चा उन्होंने वालों रोजाना इंजैक्शन मंगवा के लगाए गए इनफेक्शन घट करन दे अते जदों मरीज का शूगर लेवल घट करके ऑपरेशन किया गया तो भी इनफेक्शन इन्नी ज़्यादा कि थोड़ी थोड़ी ब्लीडिंग होनी जो शुरू हुई तुरंत उन्होंने मरीज की जान देखद PGI भेजा है। उस दे बचा दे लई अपने वालों उन्होंने पूरी कोशिश की है, गंभीर आरोप लगाए जा रहे हैं। इन्हें कहा कि उन्होंने हस्पताल के आके उन्होंने मंदा चंगा भी बोलिया गया, जबकि परिवार का कहना है कि हस्पताल के वलों लिख के भेजा गया PGI के हुण हथ जो है इसनों ठीक नहीं किया जा सकता, इसनों जो थां प्रॉब्लम विच है उसनों कट दिता जाए। सो परिवार ने की कहा ये भी तुसीं सुन लिया, ते ये हस्पताल का पक्ष सी।